ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਰਾਸ਼ਟਰਪਤੀ ਜੋ ਬਾਈਡਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਨਾਲ 45 ਮਿੰਟ ਤੱਕ ਕੀਤੀ ਗੱਲਬਾਤ। ਰਫਾਹ ਦੇ ਵਿੱਚ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਪ੍ਰਗਟਾਈ ਚਿੰਤਾ। ਟਰੰਪ ਦੇ ਵੱਲੋਂ ਆਪਣੇ ਵਿਰੋਧੀ ਉਮੀਦਵਾਰ ਨਿੱਕੀ ਹੈਲੀ ਦੇ ਪਤੀ ਦਾ ਮਜ਼ਾਕ ਉਡਾਉਣ ਉੱਤੇ ਹੈਲੀ ਦਾ ਬਿਆਨ ਵੀ ਆਇਆ ਸਾਹਮਣੇ। ਕਿਹਾ ਟਰੰਪ ਰਾਸ਼ਟਰਪਤੀ ਬਣਨ ਦੇ ਕਾਬਲ ਨਹੀਂ ਹੈ। ਚੀਨੀ ਪ੍ਰਵਾਸੀ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲਾ ਸਭ ਤੋਂ ਤੇਜ਼ੀ ਨਾਲ ਵਧਣ ਵਾਲਾ ਸਮੂਹ ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਇਸ ਸੰਬੰਧੀ ਕੀਤਾ ਖੁਲਾਸਾ। ਵਧ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਪੀਅਰ ਪੋਲੀਵਰ ਨੇ ਜਸਟਿਨ ਟਰੂਡੋ ਉੱਤੇ ਸਾਧੇ ਨਿਸ਼ਾਨੇ। ਦੇਸ਼ ਦੀ ਖਰਾਬ ਸਥਿਤੀ ਦੇ ਲਈ ਟਰੂਡੋ ਨੂੰ ਠਹਿਰਾਇਆ ਜ਼ਿੰਮੇਵਾਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇਜ਼ਰਾਈਲ ਅਤੇ ਹਮਾਸ ਦੇ ਵਿਚਾਲੇ ਜੰਗ ਜਾਰੀ ਹੈ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਨਾਲ ਗੱਲਬਾਤ ਕੀਤੀ ਹੈ। ਬਾਈਡਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੂੰ ਰਫਾਹ ਦੇ ਵਿੱਚ ਨਾਗਰਿਕਾਂ ਦੀ ਸੁਰੱਖਿਆ ਕਰਨ ਦੀ ਅਪੀਲ ਕੀਤੀ ਹੈ। ਰਾਸ਼ਟਰਪਤੀ ਜੋ ਬਾਈਡਨ ਨੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਇਜ਼ਰਾਈਲ ਨੂੰ ਉੱਥੇ ਸ਼ਰਨ ਲੈ ਰਹੇ 10 ਲੱਖ ਤੋਂ ਵੱਧ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕਿਹਾ ਹੈ। ਉਹਨਾਂ ਕਿਹਾ ਹੈ ਕਿ ਇਜ਼ਰਾਈਲ ਨੂੰ ਰਫਾਹ ਦੇ ਵਿੱਚ ਫੌਜੀ ਕਾਰਵਾਈ ਨਹੀਂ ਸ਼ੁਰੂ ਕਰਨੀ ਚਾਹੀਦੀ। ਬਾਈਡਨ ਅਤੇ ਨੇਤਨਯਾਹੂ ਨੇ ਲਗਭਗ 45 ਮਿੰਟ ਤੱਕ ਗੱਲਬਾਤ ਕੀਤੀ। ਜੋ ਬਾਈਡਨ ਨੇ ਕਿਹਾ ਹੈ ਕਿ ਗਾਜ਼ਾ ਪੱਟੀ ਵਿੱਚ ਇਜ਼ਰਾਈਲ ਦੀ ਫੌਜੀ ਕਾਰਵਾਈ ਮਹੱਤਵਪੂਰਨ ਰਹੀ ਹੈ। ਅਮਰੀਕਾ ਨੇ ਨਾਗਰਿਕਾਂ ਦੀਆਂ ਵੱਧਦੀਆਂ ਮੌਤਾਂ ਉੱਤੇ ਡੂੰਘੀ ਚਿੰਤਾ ਪ੍ਰਗਟਾਈ ਹੈ। ਅਮਰੀਕਾ ਨੇ ਗਾਜ਼ਾ ਦੇ ਵਿੱਚ ਹਮਾਸ ਦੁਆਰਾ ਕੈਦੀ ਬਣਾਏ ਗਏ 132 ਲੋਕਾਂ ਦੀ ਰਿਹਾਈ ਨੂੰ ਯਕੀਨੀ ਬਣਾਉਣ ਲਈ ਚੱਲ ਰਹੇ ਯਤਨਾਂ ਉੱਤੇ ਵੀ ਜ਼ੋਰ ਦਿੱਤਾ। ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਦਾਅਵੇਦਾਰ ਡੋਨਾਲਡ ਟਰੰਪ ਨੇ ਆਪਣੀ ਵਿਰੋਧੀ ਨਿੱਕੀ ਹੈਲੀ ਉੱਤੇ ਨਿਸ਼ਾਨਾ ਸਾਧਿਆ ਅਤੇ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੇ ਪਤੀ ਦੀ ਗੈਰ ਹਾਜ਼ਰੀ ਉੱਤੇ ਸਵਾਲ ਖੜੇ ਕੀਤੇ ਨੇ। ਟਰੰਪ ਨੇ ਕਿਹਾ ਕਿ ਨਿੱਕੀ ਹੈਲੀ ਦੇ ਪਤੀ ਕਿੱਥੇ ਹੈ? ਸ਼ਾਇਦ ਉਹ ਆਪਣੀ ਪਤਨੀ ਦਾ ਚੋਣਾਂ ਦੇ ਵਿੱਚ ਸਾਥ ਨਹੀਂ ਦੇਣਾ ਚਾਹੁੰਦਾ। ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਹੈਲੀ ਦੇ ਪਤੀ ਨਹੀਂ ਚਾਹੁੰਦੇ ਕਿ ਹੈਲੀ ਰਾਸ਼ਟਰਪਤੀ ਬਣੇ। ਇਹੀ ਕਾਰਨ ਹੈ ਕਿ ਉਹ ਉਹਨਾਂ ਦੇ ਨਾਲ ਨਹੀਂ ਹਨ। ਦੱਸ ਦਈਏ ਕਿ ਨਿੱਕੀ ਹੈਲੀ ਦੇ ਪਤੀ ਅਮਰੀਕੀ ਫੌਜ ਦੇ ਵਿੱਚ ਮੇਜਰ ਹਨ ਅਤੇ ਇਨੀ ਦਿਨੀ ਉਹ ਅਫਰੀਕਾ ਦੇ ਵਿੱਚ ਤਾਇਨਾਤ ਨੇ। Then she comes over to see me at Mar-a-Lago. Sir, I will never run against you. She brought her husband. Where's her husband? Oh, he's away. He's away. What happened to her husband? What happened to her husband? Where is he? He's gone. He knew. He knew. But no, think of this. Think of this. I will never run against you, sir, but it's all over tape. We've got like 19 the great Dan Scavino, he made 19 versions of it. I will never run against him. Will you run against him? I will never. A little while later, I'd like to announce my candidacy. We don't need people like this. And I'll tell you what, she did a job, she was fine, she was okay, but I didn't put her there because I wanted her there at the United Nations. That was up to me. I wanted to take your lieutenant governor, who's right here, and make him governor. That's what I wanted. But I got a call from the top guy. He said, please stop the tariffs. You're killing us. I said, okay. But they're great negotiators. I mean, they are great much better than the people we have negotiating. We have these guys go over there begging. They're like beggars. But they knew that Crooked Joe and Nikki Haley are very good for China. They're China people. They're into China. Donald J. Trump is good for the United States of America. That's what I'm good for. By the way, did you see the picture? And we have, I have hardly used this crazy teleprompter today. It's terrible. We have enough time for this, right? Yes? Do we have enough time? Should we give you, David, should we give you Club for Growth? Club for Growth. David, stand up, please. He's now with us 100%. He's with us 100%. Thank you. Thank you. Good to have you, man. Now, did they show you the picture of Mitt Romney? He's like kryptonite. If you touch Mitt Romney, you go down. I had a certain senator, I won't say which one. I endorsed him. He took a 44-point lead.
And then Mitt Romney got involved with him, and he started saying, here's the endorsement of Mitt Romney. That's a kill. He went from 44-point lead to a 10-point deficit. ਟਰੰਪ ਦੇ ਵੱਲੋਂ ਲਗਾਏ ਗਏ ਦੋਸ਼ਾਂ ਤੋਂ ਬਾਅਦ ਪਲਟਵਾਰ ਕਰਦਿਆਂ ਹੈਲੀ ਨੇ ਕਿਹਾ ਹੈ ਕਿ ਜਿਹੜਾ ਵਿਅਕਤੀ ਫੌਜ ਅਤੇ ਫੌਜੀਆਂ ਦੇ ਪਰਿਵਾਰਾਂ ਦਾ ਸਨਮਾਨ ਨਹੀਂ ਕਰ ਸਕਦਾ ਉਸ ਨੂੰ ਰਾਸ਼ਟਰਪਤੀ ਬਣਨ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਦੱਸ ਦਈਏ ਕਿ ਨਿੱਕੀ ਹੈਲੀ ਦੇ ਪਤੀ ਅਮਰੀਕੀ ਫੌਜ ਦੇ ਵਿੱਚ ਮੇਜਰ ਹਨ ਅਤੇ ਇੰਨੀ ਦਿਨੀ ਉਹ ਅਫਰੀਕਾ ਦੇ ਵਿੱਚ ਤਾਇਨਾਤ ਨੇ। ਨਿੱਕੀ ਹੈਲੀ ਨੇ ਕਿਹਾ ਹੈ ਕਿ ਡੋਨਾਲਡ ਟਰੰਪ ਜੇ ਤੁਹਾਨੂੰ ਕੁਝ ਕਹਿਣਾ ਹੈ ਤਾਂ ਮੇਰੀ ਪਿੱਠ ਪਿੱਛੇ ਨਾ ਕਹੋ, ਆਓ ਬਹਿਸ ਕਰੀਏ ਅਤੇ ਮੇਰੇ ਮੂੰਹ ਉੱਤੇ ਬੋਲੋ। ਹੈਲੀ ਨੇ ਕਿਹਾ ਹੈ ਕਿ ਮੈਨੂੰ ਮਾਈਕਲ ਦੀ ਸੇਵਾ ਉੱਤੇ ਮਾਣ ਹੈ। ਹਰ ਫੌਜੀ ਦਾ ਪਰਿਵਾਰ ਜਾਣਦਾ ਹੈ ਕਿ ਇਹ ਕੁਰਬਾਨੀ ਹੈ। ਜਿਹੜਾ ਵਿਅਕਤੀ ਫੌਜੀਆਂ ਦਾ ਸਨਮਾਨ ਨਹੀਂ ਕਰ ਸਕਦਾ ਉਹ ਚੰਗਾ ਰਾਸ਼ਟਰਪਤੀ ਕਦੇ ਵੀ ਨਹੀਂ ਬਣ ਸਕਦਾ। He mocked my husband's military service. And I'll say this. Donald, if you have something to say, don't say it behind my back. Get on a debate stage and say it to my face. I am proud of Michael's service. Every military spouse knows it's a family sacrifice. I have long talked about the fact that we need to have mental competency tests for anyone over the age of 75. Donald Trump claims that he would pass that. Maybe he would, maybe he wouldn't. But if you mock the service of a combat veteran, you don't deserve a driver's license, let alone being president of the United States. ਹਿਊਸਟਨ ਦੇ ਵਿੱਚ ਉੱਗੇ ਈਸਾਈ ਪਾਦਰੀ ਜੋਇਲ ਔਸਟਿਨ ਦੁਆਰਾ ਚਲਾਏ ਜਾ ਰਹੇ ਮੈਗਾ ਚਰਚ ਦੇ ਵਿੱਚ ਐਤਵਾਰ ਨੂੰ ਗੋਲੀਬਾਰੀ ਹੋਈ। ਇਸ ਗੋਲੀਬਾਰੀ ਦੇ ਵਿੱਚ 2 ਲੋਕ ਜ਼ਖਮੀ ਹੋਏ ਅਤੇ ਹਮਲਾਵਰ ਔਰਤ ਦੀ ਵੀ ਮੌਤ ਹੋ ਗਈ। ਪੁਲਿਸ ਨੇ ਇਹ ਜਾਣਕਾਰੀ ਦਿੱਤੀ। ਸਿਟੀ ਪੁਲਿਸ ਦੇ ਮੁਖੀ ਨੇ ਕਿਹਾ ਹੈ ਕਿ ਜ਼ਖਮੀਆਂ ਦੇ ਵਿੱਚ ਇੱਕ 5 ਸਾਲਾ ਮੁੰਡਾ ਵੀ ਸ਼ਾਮਲ ਹੈ ਜਿਸ ਦੀ ਹਾਲਤ ਗੰਭੀਰ ਹੈ, ਜਦੋਂ ਕਿ ਇੱਕ 57 ਸਾਲਾ ਵਿਅਕਤੀ ਜਿਸ ਨੂੰ ਕਮਰ ਦੇ ਵਿੱਚ ਗੋਲੀ ਲੱਗੀ ਸੀ ਉਸ ਦੀ ਹਾਲਤ ਸਥਿਰ ਹੈ। ਗੋਲੀਬਾਰੀ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਸੀ। ਇਸ ਮਗਰੋਂ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਘਟਨਾ ਸਥਲ ਉੱਤੇ ਪਹੁੰਚੇ। ਪੁਲਿਸ ਨੇ ਦੱਸਿਆ ਹੈ ਕਿ ਹਮਲਾਵਰ ਔਰਤ ਦੀ ਉਮਰ ਲਗਭਗ 30 ਸਾਲ ਸੀ ਜੋ 5 ਸਾਲ ਦੇ ਬੱਚੇ ਨਾਲ ਚਰਚ ਵਿੱਚ ਦਾਖਲ ਹੋਈ ਅਤੇ ਗੋਲੀਬਾਰੀ ਕੀਤੀ। ਮਾਮਲੇ ਦੀ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। We worship together, we cry together, but we rebuild together. This is a tragic day to watch how we stand together. No suspect or suspects will tear down our city and our places of worship. Pastor Osteen is standing with us and all of our partners. And I want to thank them all, our local, our state, our federal partners. I just want to give some detail here, but pray for everybody that's involved. The victims who I'll discuss here. And the unsaid victims. Those individuals that came here to worship today and had to witness this. But rest assured, in this city, we're going to stand strong and we're going to move forward. So approximately at 1:53 p.m., a female, approximately 35 years old, entered the property on the west side here in the parking lot of Lakewood Church. She entered the building. She was armed with a long rifle and a trench coat with a backpack, accompanied by a small child, approximately 4 to 5 years old. Once she entered, at some point she began to fire. I want to compliment the off-duty officers who were working extra employment here. One TABC agent, 4 years of service, 38 years old. An HPD off-duty officer, 28 years old, 2 years of service. Both officers, the officer and agent, engaged, striking the female. She's deceased here on the scene. Unfortunately, the 5-year-old kid was hit and is in critical condition at our local hospital. There was a 57-year-old man who didn't have anything to do with it, I don't think, was shot in the leg. He's seeking treatment in the hospital. So let's all pray for each and every one of them. ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਵਰ ਸਰੀ ਪਹੁੰਚੇ, ਜਿੱਥੇ ਉਹਨਾਂ ਨਿਊਜ਼ ਕਾਨਫਰੰਸ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਤੇ ਨਿਸ਼ਾਨੇ ਸਾਧੇ ਅਤੇ ਆਪਣੀ ਪਾਰਟੀ ਦੀਆਂ ਪ੍ਰਮੁੱਖ ਤਰਜੀਹਾਂ ਬਾਰੇ ਗੱਲਬਾਤ ਕੀਤੀ।
ਪੋਲੀਵਰ ਨੇ ਕਿਹਾ ਕਿ ਜੇਕਰ ਉਹ ਸੱਤਾ ਵਿੱਚ ਆਉਂਦੇ ਨੇ ਤਾਂ ਉਹ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਅਤੇ ਹਿੰਸਾ ਦੀਆਂ ਘਟਨਾਵਾਂ ਨੂੰ ਠੱਲ ਪਾਉਣ ਦੇ ਲਈ ਜ਼ਰੂਰ ਕਦਮ ਚੁੱਕਣਗੇ। ਉਨ੍ਹਾਂ ਕਿਹਾ ਕਿ ਜਸਟਿਨ ਟਰੂਡੋ ਕੈਨੇਡੀਅਨ ਸਿੱਖਾਂ ਨੂੰ ਬਚਾਉਣ ਅਤੇ ਉਨ੍ਹਾਂ ਦੇ ਕਾਤਲਾਂ ਨੂੰ ਫੜਨ ਦੇ ਵਿੱਚ ਵੀ ਫੇਲ ਸਾਬਤ ਹੋਇਆ ਹੈ। ਜੇਕਰ ਸਾਡੀ ਸਰਕਾਰ ਬਣੀ ਤਾਂ ਅਸੀਂ ਕੈਨੇਡੀਅਨਾਂ ਦੀ ਸੁਰੱਖਿਆ ਕਰਾਂਗੇ। The cost of living faster than at any time in 40 years, forcing 2 million Canadians every month to go to a food bank. Surrey food banks are overflowing with people, running out of food because people can no longer afford to give, and there's so many people demanding the food. Have you seen that, Jesse? Yeah. Incredible. Yeah. The Sikh community has been wonderful in its generosity in opening up wonderful food banks, but they're under immense strain because of Trudeau and the NDP driving up the cost of living. Work no longer pays. You make it, Trudeau takes it. Housing costs have doubled under Trudeau and the NDP, to the point where Vancouver is now the third most expensive housing market in the world. Let me read some statistics. It's now $1.2 million for the average home in Vancouver. Rentseeker.ca shows that when I was housing minister, rent in Vancouver for a two-bedroom was just $1,368. Now it's $3,528. According to National Bank, it now takes 29 years for the average Vancouverite to save up for a down payment. Before Trudeau and the NDP, you could pay off your mortgage in less than that time. Vancouver has the highest average asking rents of any municipality tracked. And what does the government do? The city of Vancouver adds $1.3 million to the cost of every newly built home with its heavy red tape and regulation and taxes. And so what does Trudeau do? I would punish the city of Vancouver for blocking home building. I would give them fines for their incompetence. Justin Trudeau and his incompetent housing minister, who ruined our immigration system, give more money to Vancouver City Hall so they can hire more bureaucrats to block more home building. And today, the incompetent Sean Fraser, who destroyed our immigration system with his terrible decisions and caused chaos in our communities, now is our housing minister. He's going to show up with yet another photo op and another big check. He is the worst immigration minister we ever had, and he is turning out to be the worst. ਪੰਜਾਬ ਤੋਂ ਕੈਨੇਡਾ ਜਾ ਕੇ ਆਪਣੀ ਮਿਹਨਤ ਦੇ ਨਾਲ 2 ਵਾਰ MPP ਬਣੇ ਬਰੈਂਪਟਨ ਵੈਸਟ ਤੋਂ ਅਮਰਜੋਤ ਸੰਧੂ ਪੰਜਾਬ ਦੇ ਵਿੱਚ ਆਪਣੇ ਪਿੰਡ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਅਮਰਜੋਤ ਸੰਧੂ ਬਾਬਾ ਬਕਾਲਾ ਸਾਹਿਬ ਦੇ ਪਿੰਡ ਭਲਾਈਪੁਰ ਦੇ ਰਹਿਣ ਵਾਲੇ ਸਨ, ਜੋ ਕਈ ਸਾਲ ਪਹਿਲਾਂ ਪੜ੍ਹਾਈ ਕਰਨ ਲਈ ਕੈਨੇਡਾ ਗਏ। ਇਸ ਦੌਰਾਨ ਸੰਧੂ ਆਪਣੇ ਪੁਰਾਣੇ ਸਕੂਲ ਵੀ ਗਏ, ਜਿੱਥੇ ਸਕੂਲੀ ਬੱਚਿਆਂ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਦੌਰਾਨ ਸੰਧੂ ਵੱਲੋਂ ਸਕੂਲ ਦੇ ਪ੍ਰਿੰਸੀਪਲ ਦਾ ਸ਼ਾਨਦਾਰ ਸਵਾਗਤ ਕਰਨ ਲਈ ਧੰਨਵਾਦ ਵੀ ਕੀਤਾ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੋਸਤ ਭਰਾ ਵਿਕਰਮ ਚੀਮਾ, ਜਿਹੜੇ ਇੱਥੋਂ ਦੇ ਪ੍ਰਿੰਸੀਪਲ ਆ ਗੁਰੂ ਨਾਨਕ ਪਬਲਿਕ ਸਕੂਲ ਦੇ, ਚੇਅਰਮੈਨ ਸਾਹਿਬ ਗੁਰਮੀਤ ਚੀਮਾ ਸਰ ਜੀ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਜਿਹੜਾ ਉਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ। ਬਹੁਤ ਵਧੀਆ ਲੱਗਦਾ ਜੀ, ਆਪਣੀ ਰੂਟਸ ਬੈਕ ਆਏ ਆ, ਜਿੱਥੇ ਤੁਸੀਂ ਜ਼ਿੰਦਗੀ ਦੇ 7-8 ਸਾਲ ਸਕੂਲ ਦੇ ਵਿੱਚ ਪੜ੍ਹੇ। ਮੈਂ ਨਰਸਰੀ ਗ੍ਰੇਡ ਤੋਂ ਲੈ ਕੇ 5ਵੀਂ ਤੱਕ ਇੱਥੇ ਆਪਣੀ ਜਿਹੜੀ ਪੜ੍ਹਾਈ ਪੂਰੀ ਕੀਤੀ ਆ ਜੀ। ਅੱਜ ਵੀ ਉਹ ਟਾਈਮ ਯਾਦ ਆਉਂਦਾ ਵਾ। ਹੁਣ ਸਕੂਲ ਜਿਹੜਾ ਜੀ ਬਹੁਤ ਵੱਡਾ ਬਣ ਗਿਆ, ਬਿਲਡਿੰਗਸ ਬਹੁਤ ਵੱਡੀਆਂ ਵਾ, ਲੇਕਿਨ ਜਦੋਂ ਅਸੀਂ ਸਟਾਰਟ ਕੀਤਾ ਸੀ ਉਦੋਂ ਸਕੂਲ ਜਿਹੜਾ ਸਟਾਰਟ ਹੋਇਆ ਸੀ। ਸੋ ਬਹੁਤ ਸਕੂਲ ਨੇ ਤਰੱਕੀ ਕੀਤੀ ਆ। ਹਮੇਸ਼ਾ ਇਹਨਾਂ ਨੂੰ ਵਧਾਈ ਦਿੰਦੇ, ਜਿਹੜੀ ਇਹਨਾਂ ਦੀ ਕਮਿਟਮੈਂਟ ਹੈਗੀ ਆ ਕਿ ਏਰੀਆ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ, ਤਾਂ ਕਿ ਬੱਚੇ ਜਿਹੜੇ ਇੱਕ ਵਧੀਆ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋ ਸਕਣ, ਵਧੀਆ ਇੱਕ ਹਿਊਮਨ ਬੀਇੰਗ ਬਣ ਸਕਣ। ਸੋ ਬਹੁਤ ਵਧੀਆ ਲੱਗਦਾ ਜਦੋਂ ਆਪਣੀ ਰੂਟਸ ਨਾਲ ਆਪਾਂ ਬੈਕ ਆ ਕੇ ਜੁੜਦੇ ਹਾਂ ਜੀ। ਸੋ ਸਾਰੇ ਮੈਂ ਮੈਨੇਜਮੈਂਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਅੱਜ ਦਾ। ਬਹੁਤ ਧੰਨਵਾਦ ਕਰਦੇ ਹਾਂ ਜੀ ਬਰੈਂਪਟਨ ਵੈਸਟ ਦੇ ਲੋਕਾਂ ਦਾ, ਜਿਨ੍ਹਾਂ ਨੇ ਦੁਬਾਰਾ ਮੈਨੂੰ ਰੀਇਲੈਕਟ ਕੀਤਾ। ਦੇਖੋ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਲੋਕਾਂ ਦੇ ਮਸਲੇ ਹੈਗੇ ਆ ਉਹ ਉਹਨਾਂ ਨੂੰ ਹੱਲ ਕਰਾਇਆ ਜਾਵੇ, ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਜਾਵੇ। ਸੋ ਹਮੇਸ਼ਾ ਮੇਰੀ ਉਹ ਕੋਸ਼ਿਸ਼ ਰਹੀ ਆ ਪਿਛਲੇ 4 ਸਾਲ ਕਿ ਜਿੰਨੇ ਵੀ ਲੋਕਾਂ ਦੇ ਇਸ਼ੂਜ਼ ਹੈਗੇ ਸੀ ਉਹਨਾਂ ਨੂੰ ਆਪਾਂ ਹੱਲ ਕਰਾਉਣ ਦਾ ਯਤਨ ਕੀਤਾ, ਤੇ ਲੋਕਾਂ ਵੱਲੋਂ ਹਮੇਸ਼ਾ ਹੀ ਬਹੁਤ ਸਾਥ ਦਿੱਤਾ ਜਾਂਦਾ ਜੀ, ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਨਾਲ ਮੈਨੂੰ ਦੁਬਾਰਾ ਰੀਇਲੈਕਟ ਕੀਤਾ ਵਾ। ਸੋ ਬਹੁਤ ਖੁਸ਼ੀ ਆ, ਬਹੁਤ ਹਮੇਸ਼ਾ ਧੰਨਵਾਦੀ ਆ ਕਿ ਕੈਨੇਡਾ ਵਰਗੇ ਮੁਲਕ ਦੇ ਵਿੱਚ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਮੈਂ ਗਿਆ ਸੀ, ਉੱਥੇ ਲੋਕਾਂ ਦੇ ਸਾਥ ਦੇ ਨਾਲ, ਲੋਕਾਂ ਦੇ ਪਿਆਰ ਦੇ ਨਾਲ ਜਿਹੜਾ ਦੁਬਾਰਾ ਰੀਇਲੈਕਟ ਹੋਏ। ਸੋ ਬਹੁਤ ਹਮੇਸ਼ਾ ਹੀ ਕਹਿ ਲਓ ਕਿ ਗ੍ਰੈਟੀਟਿਊਡ ਫੀਲ ਕਰਦੇ ਆ ਲੋਕਾਂ ਦਾ, ਪਰਮਾਤਮਾ ਦਾ ਹਮੇਸ਼ਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਮੌਕਾ ਦਿੱਤਾ। ਬਿਲਕੁਲ ਫੈਡਰਲ ਗਵਰਨਮੈਂਟ ਵੱਲੋਂ ਡਿਸੀਜਨ ਲਿਆ ਗਿਆ ਜੀ, ਜਿਹੜੀ ਸੈਂਟਰ ਦੇ ਵਿੱਚ ਸਾਡੀ ਗਵਰਨਮੈਂਟ ਆ। ਦੇਖੋ, ਅੱਜ ਕੱਲ੍ਹ ਸਾਰੇ ਵਰਲਡ ਦੇ ਵਿੱਚ ਹੀ ਬੜਾ ਕਹਿ ਲਓ ਚੈਲੰਜਿੰਗ ਟਾਈਮ ਹੈਗਾ ਵਾ, ਇਕਨੋਮਿਕ ਅਨਸਰਟਨਟੀ, ਇਨਫਲੇਸ਼ਨ, ਜਿਹੜੀਆਂ ਜੌਬਸ ਜਿਹੜੀਆਂ ਉਹ ਨਹੀਂ ਮਿਲ ਰਹੀਆਂ। ਸੋ ਫੈਡਰਲ ਗਵਰਨਮੈਂਟ ਨੇ ਮੈਨੂੰ ਲੱਗਦਾ ਉਹ ਦੇਖ ਕੇ ਕਾਫੀ ਫੈਕਟਰਸ ਹੈਗੇ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਨੇ ਡਿਸੀਜਨ ਲਿਆ ਵਾ ਕਿ ਜਿਹੜੇ 2 ਸਾਲ ਦੇ ਲਈ ਪੌਜ਼ ਕੀਤਾ ਗਿਆ ਵਾ, ਜਿਹੜੇ ਸਟੂਡੈਂਟਸ ਜਿਹੜੇ ਅੰਟਾਰੀਓ ਦੇ ਵਿੱਚ ਆਉਣਗੇ ਉਹਨਾਂ ਦੀ ਕੈਪੈਸਿਟੀ ਘਟਾਈ ਗਈ ਆ। ਬਟ ਮੈਨੂੰ ਲੱਗਦਾ ਕਿ ਮੇਰੀ ਹਮੇਸ਼ਾ ਹੀ ਇਹ ਐਡਵਾਈਸ ਹੁੰਦੀ ਹੈ ਬੱਚਿਆਂ ਨੂੰ ਕਿ ਤੁਸੀਂ ਵਧੀਆ ਇੱਥੇ ਐਜੂਕੇਸ਼ਨ ਪ੍ਰਾਪਤ ਕਰੋ, ਕੋਸ਼ਿਸ਼ ਕਰੋ ਕਿ ਤੁਸੀਂ ਬੈਚਲਰ ਡਿਗਰੀ ਕਰਕੇ ਜਿਹੜਾ ਕੈਨੇਡਾ ਦੇ ਵਿੱਚ ਜਾਓ।
ਨਾਟ ਓਨਲੀ ਇੱਕ ਤੁਸੀਂ ਥੋੜਾ ਮੈਚਿਓਰਿਟੀ ਲੈਵਲ ਤੁਹਾਡਾ ਜਿਹੜਾ ਵੱਧ ਹੁੰਦਾ, ਜੇ ਇੱਕ ਪਲੱਸ ਜਿਹੜੀ ਉੱਥੇ ਬੱਚਿਆਂ ਨੇ PR ਲੈਣੀ ਆ, ਜੌਬ ਲੈਣੀ ਆ, ਉਹਦੇ ਵਿੱਚ ਕਾਫੀ ਉਹਨਾਂ ਨੂੰ ਹੈਲਪ ਹੁੰਦੀ ਆ। ਸੋ ਮੇਰੀ ਇਹ ਐਡਵਾਈਸ ਹੁੰਦੀ ਹਮੇਸ਼ਾ ਬੱਚਿਆਂ ਨੂੰ ਕਿ ਤੁਸੀਂ ਜਦੋਂ ਵੀ ਜਾਣਾ ਜੀ ਪ੍ਰੋਪਰ ਐਜੂਕੇਸ਼ਨ ਜਿਹੜੀ ਆ ਜੀ ਪ੍ਰਾਪਤ ਕਰਨ ਦੇ ਲਈ ਜਾਓ, ਵਧੀਆ ਕੋਰਸ ਜਿਹੜੇ ਚੂਜ਼ ਕਰੋ ਅਤੇ ਗਵਰਨਮੈਂਟ ਆਫ ਕੈਨੇਡਾ ਮੇਰੇ ਖਿਆਲ ਨਾਲ ਹਮੇਸ਼ਾ ਹੀ ਵੈਲਕਮ ਕਰੂਗੀ, ਕਿਉਂਕਿ ਜਿਹੜੇ ਸਾਡੇ ਬੱਚੇ ਆ ਉਹਨਾਂ ਦੀ ਇਕਨੋਮੀ ਦੇ ਵਿੱਚ ਉੱਥੇ ਬਹੁਤ ਵੱਡੀ ਕੰਟਰੀਬਿਊਸ਼ਨ ਆ, ਉੱਥੋਂ ਦੇ ਕਲਚਰ ਦੇ ਵਿੱਚ, ਉੱਥੋਂ ਦੇ ਸੋਸ਼ਲ ਫੈਬਰਿਕ ਦੇ ਵਿੱਚ। ਸੋ ਜਿਹੜੀਆਂ ਚੇਂਜਸ ਕਈ ਵਾਰੀ ਹੁੰਦੀਆਂ ਜੀ ਮੈਨੂੰ ਲੱਗਦਾ ਟੈਂਪਰੇਰੀ ਚੇਂਜਸ ਹੁੰਦੀਆਂ ਵਾ, ਲੇਕਿਨ ਉਮੀਦ ਆ ਕਿਉਂਕਿ ਉੱਥੇ ਅੱਜ ਕੱਲ੍ਹ ਹਾਊਸਿੰਗ ਦੀ ਕਾਫੀ ਸ਼ਾਰਟੇਜ ਆ, ਸੋ ਬੱਚਿਆਂ ਨੂੰ ਹਾਊਸਿੰਗ ਲੱਭਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਜਿੱਦਾਂ ਮੈਂ ਕਿਹਾ ਜੌਬਸ ਲੱਭਣ ਦੇ ਵਿੱਚ ਕਾਫੀ ਚੈਲੰਜਸ ਆ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਹਿ ਲਓ ਕਿ ਜਿਹੜੀ ਹਾਲਤ ਉੱਥੇ ਬੈਟਰ ਹੁੰਦੀ ਹੈ, ਮੈਨੂੰ ਲੱਗਦਾ ਜਿਹੜੀ ਫੈਡਰਲ ਗਵਰਨਮੈਂਟ ਦੁਬਾਰਾ ਵਿਚਾਰ ਕਰਕੇ ਜਿਹੜਾ ਉਹਨੂੰ ਜੀ ਆਪਣਾ ਜਿਹੜਾ ਕੈਪ ਹੈ ਉਹਨੂੰ ਇਨਕਰੀਜ਼ ਕਰੂਗੀ। ਵੈਨਕੂਵਰ ਦੀ ਨਗਰਪਾਲਿਕਾ ਨੇ ਇਤਿਹਾਸਿਕ ਫੈਸਲਾ ਕਰਦੇ ਹੋਏ ਸਰਕਾਰੀ ਤੌਰ ਉਤੇ ਕੈਨੇਡਾ ਪਲੇਸ ਸੜਕ ਦਾ ਦੂਸਰਾ ਨਾਮ ਉਹਨਾਂ 376 ਭਾਰਤੀਆਂ ਦੀ ਯਾਦ ਵਿੱਚ ਕਾਮਾਗਾਟਾ ਮਾਰੂ ਪਲੇਸ ਰੱਖਿਆ ਹੈ, ਜਿਹੜੇ 23 ਮਈ 1914 ਨੂੰ ਕਾਮਾਗਾਟਾ ਮਾਰੂ ਜਹਾਜ਼ ਰਾਹੀਂ ਇਸ ਸੜਕ ਦੇ ਨੇੜੇ ਬਣੀ ਬੰਦਰਗਾਹ ਉੱਤੇ ਵੈਨਕੂਵਰ ਪਹੁੰਚੇ ਸਨ, ਪਰ ਉਹਨਾਂ ਨੂੰ ਨਸਲਵਾਦੀ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਕੈਨੇਡਾ ਵਿੱਚ ਦਾਖਲੇ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਜਹਾਜ਼ ਦੇ ਵਿੱਚ 340 ਸਿੱਖ, 24 ਮੁਸਲਮਾਨ ਅਤੇ 12 ਹਿੰਦੂ ਯਾਤਰੀ ਸਵਾਰ ਸਨ। 23 ਜੁਲਾਈ 1914 ਨੂੰ ਕਾਮਾਗਾਟਾ ਮਾਰੂ, ਜਿਸ ਨੂੰ ਗੁਰੂ ਨਾਨਕ ਜਹਾਜ਼ ਦਾ ਨਾਮ ਦਿੱਤਾ ਗਿਆ ਸੀ, ਉਸ ਨੂੰ ਵਾਪਸ ਭਾਰਤ ਮੋੜ ਦਿੱਤਾ ਗਿਆ ਸੀ। ਵੈਨਕੂਵਰ ਦੀ ਨਗਰ ਪਾਲਿਕਾ ਦੇ ਵੱਲੋਂ ਕਾਮਾਗਾਟਾ ਮਾਰੂ ਪਲੇਸ ਉਤੇ 2 ਸਾਈਨ ਬੋਰਡ ਲਾਏ ਗਏ ਨੇ, ਜਿਨ੍ਹਾਂ ਉੱਪਰ ਯਾਤਰੀਆਂ ਦੀਆਂ ਤਸਵੀਰਾਂ ਸਮੇਤ ਅੰਗਰੇਜ਼ੀ ਵਿੱਚ ਕਾਮਾਗਾਟਾ ਮਾਰੂ ਪਲੇਸ 1914 ਅਤੇ ਪੰਜਾਬੀ ਦੇ ਵਿੱਚ ਗੁਰੂ ਨਾਨਕ ਜਹਾਜ਼ ਲਿਖਿਆ ਹੋਇਆ ਹੈ। So I put green there for the Muslim passengers, a saffron color for Hindu passengers, and the navy blue for Sikh passengers. So everything was very thought out. As sunset ਇੱਥੇ ਹੁੰਦਾ, ਉਹਦੀ sun ਦੀ reflection ਵੀ ਜਿੱਦਾਂ pool of blood ਨਿਕਲਦਾ ਕਰਕੇ ਜਦੋਂ ਪੈਸੇਂਜਰ ਇੰਡੀਆ ਨੂੰ ਮੁੜ ਕੇ ਗਏ ਸੀ, ਉਹਨਾਂ ਨੂੰ ਫੋਰਸ ਕੀਤਾ ਸੀ ਇੰਡੀਆ ਜਾਓ, 19 of them lost their lives, and that's why I have 19 doves in the background flying. So there's a lot of symbolism. Kaamagata Maru incident was a horrible incident in a dark time in Vancouver's history, and I think if we want to progress going forward and have an inclusive city that celebrates all cultures and peoples, we have to acknowledge this and learn from it. ਕਿ ਆਪਾਂ ਦੇਖ ਸਕਦੇ ਹਾਂ ਹੁਣੇ ਇੱਥੋਂ ਕੈਨੇਡਾ ਪਲੇਸ ਤੋਂ ਕਿ ਕਾਮਾਗਾਟਾ ਮਾਰੂ ਕੋਈ 2 ਕਿਲੋਮੀਟਰ ਦੂਰ ਉਹਨਾਂ ਨੇ ਖੜਾ ਰੱਖਿਆ ਸੀਗਾ। ਸੋ ਇਸ ਸਟਰੀਟ ਦਾ ਨਾਂ ਰੱਖਣਾ ਇੱਕ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ। ਇੱਥੇ ਇਕੱਲੇ ਵੈਨਕੂਵਰ ਦੇ ਲੋਕ ਹੀ ਨਹੀਂ ਬਲਕਿ ਕਿ ਕੈਨੇਡਾ ਇੰਟਰਨੈਸ਼ਨਲ ਜਿਹੜੇ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਵੀ ਕਾਮਾਗਾਟਾ ਮਾਰੂ ਦੀ ਹਿਸਟਰੀ ਦਾ ਪਤਾ ਲੱਗੂਗਾ। ਅੱਜ ਸਿਟੀ ਆਫ ਵੈਨਕੂਵਰ ਨੇ ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕੀਤੇ। ਇਹ ਬਹੁਤ ਵਧੀਆ ਗੱਲ ਹੋਈ ਹੈ ਕਿ ਇਹ ਜੋ ਕੈਨੇਡਾ ਪਲੇਸ ਦਾ ਨਾਂ ਆ ਇਹ ਕਾਮਾਗਾਟਾ ਮਾਰੂ ਵੇ ਰੱਖਿਆ ਗਿਆ। ਇਹ ਇੱਕ ਨਵੀਂ ਹਿਸਟਰੀ पैदा हुई है तो मैं बहुत बहुत बधाई, क्योंकि इतिहास से हम सभी लोग सीखते हैं और सिटी ऑफ वैनकूवर ने ये बड़ा अच्छा महत्वपूर्ण काम किया कि वो रिकॉग्नाइज़ करती है कि जो ट्रेजेडी हुई। पूरा 1 साल सिर्फ रिपोर्ट राइटिंग कम्यूनिटी दे नाल वर्क किया, सारी कम्यूनिटी ने इंक्लूड किया, मेक श्योर कर दो पे as many people are happy as possible. नाले फिर council ने report pass करता सी May दे विच, and so we've been so excited पे हुन artist ने इन्ना beautiful sign create किया साडे लई। ਜਿਹੜੇ ਬਜ਼ੁਰਗ ਪਹਿਲਾਂ ਆਏ ਸੀ ਉਹਨਾਂ ਕਰਕੇ ਅਸੀਂ ਹੁਣ ਮੈਂਬਰ ਆਫ ਪਾਰਲੀਮੈਂਟ ਸਰਵ ਕਰ ਸਕਦੇ ਹਾਂ। ਅਸੀਂ ਉਹਨਾਂ ਦੇ ਮੋਢਿਆਂ ਤੇ ਖੜੇ ਹੋ ਕੇ ਇਹ ਆਵਾਜ਼ ਜਿਹੜੀ ਆਪਣੀ ਕੈਨੇਡਾ ਦੀ ਆ ਮਲਟੀਕਲਚਰਲ ਜਿਹੜੀ ਕੰਟਰੀ ਬਣੀ ਆ ਇਹਦੇ ਆਪਣੀ ਕਮਿਊਨਿਟੀ ਦੀ ਕੰਟਰੀਬਿਊਸ਼ਨ ਦੇਣ ਕੀ ਆ ਉਹਦੇ ਨਾਲ ਇਹ ਆਪਾਂ ਗਾਂ ਦੀਆਂ ਜਿਹੜੀਆਂ ਪੀੜ੍ਹੀਆਂ ਆ ਉਹਨਾਂ ਨੂੰ ਦੱਸ ਸਕਦੇ ਹਾਂ। Whether it be security cameras, what have you, but the reality is, first we have to fix it, but also we have to educate people on, discrimination, racism, it comes from a place of ignorance. And when you educate people on why it's ridiculous, I think we go a long way into making sure that, it doesn't happen in the future. ਉਹਦੀ ਪ੍ਰੋਟੈਕਸ਼ਨ ਵਾਸਤੇ ਅਸੀਂ ਸਿਟੀ ਨਾਲ ਗੱਲਬਾਤ ਕਰਾਂਗੇ। ਉਹਦੀ ਲੋਕਾਂ ਨਾਲ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਹੈ। ਅਸੀਂ ਆਪਣੇ ਵੱਲੋਂ ਵੀ ਖਾਲਸਾ ਦੁਆਨ ਸੁਸਾਇਟੀ ਵੱਲੋਂ ਵੀ ਉਹਦੀ ਲੋਕਾਂ ਕਰਨ ਲਈ ਪੂਰੀ ਕੋਸ਼ਿਸ਼ ਕਰਾਂਗੇ। LRT ਦਾ ਮੁੱਦਾ GTA ਵਾਸੀਆਂ ਦੇ ਲਈ ਕੋਈ ਨਵਾਂ ਮੁੱਦਾ ਨਹੀਂ ਹੈ, ਜੋ ਕਿ ਇੱਕ ਵਾਰ ਫਿਰ ਤੋਂ ਖਬਰਾਂ ਦੇ ਵਿੱਚ ਆਇਆ ਹੈ। ਫੋਰਡ ਸਰਕਾਰ ਨੇ ਹੇਜ਼ਲ ਮੈਕਲੀਅਨ LRT ਦੇ ਵਿੱਚ ਮਿਸੀਸਾਗਾ ਅਤੇ ਬਰੈਂਪਟਨ ਡਾਊਨਟਾਊਨ ਨੂੰ ਜੋੜਨ ਦੀ ਗੱਲ ਆਖੀ ਹੈ। ਇਸ ਕੰਮ ਦੇ ਲਈ ਸੂਬਾਈ ਆਵਾਜਾਈ ਮੰਤਰੀ ਨੇ ਮੈਟਰੋ ਲਿੰਕਸ ਤੱਕ ਪਹੁੰਚ ਕੀਤੀ ਹੈ। ਜ਼ਿਕਰਯੋਗ ਹੈ ਕਿ ਮੈਟਰੋ ਲਿੰਕਸ ਦੀ ਐਗਿਲਟਨ LRT ਕੰਸਟਰਕਸ਼ਨ ਦੇ ਵਿੱਚ ਦੇਰੀ ਕਰਕੇ ਪਹਿਲਾਂ ਹੀ ਕਾਫੀ ਆਲੋਚਨਾ ਹੋ ਰਹੀ ਹੈ।
ਇਹ ਜਿਹੜੀ ਅਸੀਂ ਟ੍ਰਾਂਜ਼ਿਟ ਲਾਈਟ ਲਿਆਂਦੀ ਹੈਗੀ ਆ ਜੀ, ਇਹ ਸਾਡੀ ਪੋਪੂਲੇਸ਼ਨ ਜਦੋਂ ਅਸੀਂ ਵੇਖਦੇ ਹਾਂ ਮਿਸਿਸਾਗਾ ਐਂਡ ਪੀਲ ਰੀਜਨ ਦੀ, ਇਹ ਬਹੁਤ ਵੱਧ ਚੁੱਕੀ ਆ। ਅਗਲੇ 2 ਸਾਲਾਂ ਦੇ ਵਿੱਚ ਤਕਰੀਬਨ 1 ਮਿਲੀਅਨ ਜਿਹੜੇ ਨਿਊ ਰੈਜ਼ੀਡੈਂਟਸ ਹੈਗੇ ਆ, ਉਹਨਾਂ ਨੇ ਇੱਥੇ ਆਪਣੇ ਅੰਟਾਰੀਓ ਵਿੱਚ ਆਉਣਾ, ਤੇ ਕਾਫੀ ਜਾਣਿਆਂ ਨੇ ਉਹਨਾਂ ਨੇ ਬਰੈਂਪਟਨ ਤੇ ਮਿਸਿਸਾਗਾ ਦੇ ਵਿੱਚ। ਸੋ ਜਦੋਂ ਅਸੀਂ ਸਟਰੀਟਸ ਦੇ ਉੱਤੇ ਵੇਖਦੇ ਹਾਂ ਟ੍ਰੈਫਿਕ ਆਲਰੇਡੀ ਬਹੁਤ ਵੱਧ ਚੁੱਕਾ, ਸੋ ਸਾਨੂੰ ਟ੍ਰਾਂਜ਼ਿਟ ਆਪਸ਼ਨਸ ਜਿਹੜੇ ਹੈਗੇ ਹੋਰ ਵਧਾਉਣ ਦੀ ਲੋੜ ਹੈਗੀ। ਤਾਂ ਕਰਕੇ ਅਸੀਂ ਆ ਜਿਹੜਾ ਉਪਰਾਲਾ ਜਿਹੜਾ ਹੈਗਾ ਬਰੈਂਪਟਨ ਖਾਸ ਕਰਕੇ ਮਿਸਿਸਾਗਾ ਇੱਥੇ ਟ੍ਰਾਂਜ਼ਿਟ ਨੂੰ ਹੋਰ ਐਕਸਟੈਂਸ਼ਨ ਅਸੀਂ ਕੀਤੀ ਹੈਗੀ ਆ, ਕਿਉਂਕਿ ਟ੍ਰਾਂਜ਼ਿਟ ਯੂਜ਼ਰਸ ਨੂੰ ਹੋਰ ਆਪਣੀ ਜਿਹੜੀ ਐਡਵਾਂਟੇਜ ਹੈਗੀ ਆ, ਉਹਨਾਂ ਨੂੰ ਚੋਇਸਿਸ ਜਿਹੜੇ ਹੈਗੇ ਆ ਉਹ ਮਿਲ ਸਕਦੇ ਆ, ਉਹਨਾਂ ਦੀ ਕਮਿਊਟ ਠੀਕ ਰਹਿ ਸਕਦੀ ਹੈ, ਥੋੜੀ ਜਿਹੀ ਘੱਟ ਸਕਦੀ है, ਉਹਨਾਂ ਦਾ टाइम they can spend that with their family। इनकम डिले होती है, हमारा बिजनेस डिले होता है बिकॉज कंस्ट्रक्शन। अभी हम कंस्ट्रक्शन भुगत के हटे हैं डाउनटाउन में, जिससे बहुत बड़ा इम्पैक्ट पड़ा हमारे को, लेकिन उसके लिए हमने मिटिगेशन ग्रांट ली है BIA ने खड़े होकर सिटी से, और पैसे अप्रूव हुए हैं, अब वो डिस्बर्स होंगे हम सब बिजनेस ओनर्स के अंदर। उस टाइम में क्या होता है कि जब एक एम्प्लॉय को आवर्स नहीं मिलते, वो तो मूव ऑन कर जाता है, वो आज इस फैक्ट्री में काम कर रहा है या किसी और मॉल में काम कर रहा है, किसी और प्लाजे में काम कर रहा है। लेकिन जिनकी यहाँ मॉर्गेज चल रही है या जिनका किराया चल रहा है, हमारे लिए अप्रूव करना इतना आसान नहीं है। ਜਦੋਂ ਵੀ ਅਸੀਂ ਟ੍ਰਾਂਜ਼ਿਟ ਬਿਲਡ ਕਰਦੇ ਉਹਦੇ ਵਿੱਚ ਆਬਵੀਅਸਲੀ ਬਹੁਤ ਵੱਡਾ ਇੰਪੈਕਟ ਪੈਂਦਾ ਜੀ ਆਪਣੇ ਲੋਕਲ ਬਿਜ਼ਨੈਸਿਸ ਦੇ ਉੱਤੇ ਜਾਂ ਕਮਿਊਨਿਟੀ ਦੇ ਉੱਤੇ। ਇੱਕ ਨੈਟ ਬੈਨੀਫਿਟ ਹੁੰਦਾ ਵੀ ਅਸੀਂ ਉਹ ਜਦੋਂ ਕੰਪਲੀਸ਼ਨ ਹੋ ਜੂਗੀ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਟ੍ਰੈਫਿਕ ਜਿਹੜੀ ਹੈਗੀ ਉਹ ਵੱਧ ਜੂਗੀ ਉੱਥੇ। ਉਹਦੇ ਟਾਈਮ ਦੇ ਵਿੱਚ ਸਾਡੀ ਮੈਟਰੋਲਿੰਕਸ ਦੀ ਟੀਮ ਉਹਨਾਂ ਨਾਲ ਜ਼ਰੂਰ ਸੰਪਰਕ ਕਰੂਗੀ ਵੀ ਅਸੀਂ ਕਿਵੇਂ ਉਹਨਾਂ ਦੀ ਸਪੋਰਟ ਕਰ ਸਕਦੇ, ਕਿ ਉਹਨਾਂ ਦੀ ਜਿਹੜੀ ਐਡਰੈਸ ਇਸ਼ੂਜ਼ ਹੈਗੇ ਆ ਉਹਨਾਂ ਨੂੰ ਐਡਰੈਸ कर सकते हैं। कि जो लोग कंस्ट्रक्शन के टाइम पे इफेक्ट हो रहे हैं, उनकी आप पिछले 2 साल की 3 साल की GST रिटर्न्स देख लो, जिन्होंने रिटर्न्स फाइल की हैं बिजनेस की, जो रिटर्न्स उन्होंने फाइल की हैं उसके बेस पे उनको कंपनसेट भी करो। जहां आपका 10 मिलियन का या 1 बिलियन का खर्चा है, उसमें 1-2 मिलियन 1-2 मिलियन जितनी भी यहाँ पर जो इकोनॉमिक इम्पैक्ट होएगा उसको इन्फ्लेशन को फैक्टर करते हुए, नंबर ऑफ ईयर्स को फैक्टर करते हुए उनको महीने का उनको फंडिंग देनी शुरू करो, ताकि वी आर ऑल स्मॉल बिजनेस पीपल। अगर हम कोई एम्प्लॉय नहीं रखेंगे तो हो सकता है एम्प्लॉय कहीं और जॉब कर ले, लेकिन जो हमारे बीवी बच्चे हैं, जो मॉम एंड पॉप शॉप्स हैं, जो स्मॉल शॉप्स हैं, उनको खर्चा कौन उठाएगा, उनको मॉर्गेज कौन देगा? तो कम से कम हम अपने आप को सस्टेन करें। ਓਨਟਾਰੀਓ ਮੈਡੀਕਲ ਐਸੋਸੀਏਸ਼ਨ ਮੁਤਾਬਕ ਓਨਟਾਰੀਓ ਦੇ ਹਰ ਖੇਤਰ ਦੇ ਵਿੱਚ ਫੈਮਿਲੀ ਡਾਕਟਰਸ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਮੁਤਾਬਕ ਜੇਕਰ ਸੂਬਾਈ ਸਰਕਾਰ ਨੇ ਤੁਰੰਤ ਕਾਰਵਾਈ ਨਹੀਂ ਕੀਤੀ ਤਾਂ ਇਹ ਮੁਸ਼ਕਿਲ ਹੋਰ ਵੱਧ ਸਕਦੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਓਨਟਾਰੀਓ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਫੈਮਿਲੀ ਡਾਕਟਰਸ ਦੀ ਘਾਟ ਦੁੱਗਣੀ ਹੋ ਸਕਦੀ ਹੈ, ਜੋ ਕਿ ਕੈਨੇਡੀਅਨਸ ਦੇ ਲਈ ਮੁਸ਼ਕਿਲਾਂ ਦਾ ਦੌਰ ਲਿਆ ਸਕਦੀ ਹੈ। वॉक-इन क्लिनिक ने ये शुरू करा है ने ये अर्जेंट केयर, ताकि शाम को अगर डॉक्टर्स का ऑफिस क्लोज है ये पेशेंट्स को देख सकें। पर ये वॉक-इन क्लिनिक ने क्या करा, जो डॉक्टर्स उसमें गए उन्होंने बिल्कुल उसको बदल दिया, उसको फास्ट फूड मेडिसिन बना दिया, ताकि किसी के सिर में दर्द हो रहा है, मुंह खोलो, आपका गला खराब है, ये प्रिस्क्रिप्शन आपके लिए, आपके पैर में दर्द हो रही है, आपको आर्थराइटिस है, अच्छा ये प्रिस्क्रिप्शन आपके लिए। तो हम डॉक्टर्स उसको कहते हैं फास्ट फूड clinics. I think there is a place for a hybrid model which would solve a lot of the issues. If they did 50% comprehensive, 50% urgent care or walk-in care, that would give the benefits of both types of care exceedingly well, because access to care is a huge issue. And with totally comprehensive care, access to care can sometimes be an issue where walk-in clinics are available. There are many graduates who are waiting to get into the system, and the system is very tough to get into, particularly if you're an international medical graduate. It takes years sometimes to get into that system. There needs to be a better way to fast track some of these graduates who are well qualified but may have language issues or barriers or cultural differences, etc., which they have to overcome. ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਰਾਸ਼ਟਰਪਤੀ ਜੋ ਬਾਈਡਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਨਾਲ 45 ਮਿੰਟ ਤੱਕ ਕੀਤੀ ਗੱਲਬਾਤ। ਰਫਾਹ ਦੇ ਵਿੱਚ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਪ੍ਰਗਟਾਈ ਚਿੰਤਾ। ਟਰੰਪ ਦੇ ਵੱਲੋਂ ਆਪਣੇ ਵਿਰੋਧੀ ਉਮੀਦਵਾਰ ਨਿੱਕੀ ਹੈਲੀ ਦੇ ਪਤੀ ਦਾ ਮਜ਼ਾਕ ਉਡਾਉਣ ਉੱਤੇ ਹੈਲੀ ਦਾ ਬਿਆਨ ਵੀ ਆਇਆ ਸਾਹਮਣੇ। ਕਿਹਾ ਟਰੰਪ ਰਾਸ਼ਟਰਪਤੀ ਬਣਨ ਦੇ ਕਾਬਲ ਨਹੀਂ ਹੈ।
ਚੀਨੀ ਪ੍ਰਵਾਸੀ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲਾ ਸਭ ਤੋਂ ਤੇਜ਼ੀ ਨਾਲ ਵਧਣ ਵਾਲਾ ਸਮੂਹ ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਇਸ ਸੰਬੰਧੀ ਕੀਤਾ ਖੁਲਾਸਾ। ਵਧ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਪੀਅਰ ਪੋਲੀਵਰ ਨੇ ਜਸਟਿਨ ਟਰੂਡੋ ਉੱਤੇ ਸਾਧੇ ਨਿਸ਼ਾਨੇ। ਦੇਸ਼ ਦੀ ਖਰਾਬ ਸਥਿਤੀ ਦੇ ਲਈ ਟਰੂਡੋ ਨੂੰ ਠਹਿਰਾਇਆ ਜ਼ਿੰਮੇਵਾਰ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।